ਬੰਦਾ ਹੀ ਆ ਹੁਣ ਲੈ ਜਾ ਵੇਲੀਆ ਲੈ ਤੈਨੂੰ ਦਿੰਦਾ ਪਿਆ ਮੈਂ ਕਿੱਥੇ ਲੈ ਜਾਣੀ ਇਹ ਲੈ ਜਾ ਬੱਚੇ ਖੜੀਆਂ ਜਾ ਲੋ ਨਾ ਚਾਹੀ ਸ਼ੌਕ ਆ ਨਾ ਇਹ ਚੱਲ ਆ ਸ਼ੌਕ ਕੀ ਵਾਹ ਪੁੱਤਰ ਪਕੜ ਲੈ ਇਹਨੂੰ ਕਾਬੂ ਕਰ ਲੈ ਹਾਂ ਹਾਂ ਪਰ ਵੀ ਖਾਇਆ ਕਰ ਯਾਰ ਖਾਦਾ ਜਾਂਦੀ ਸੀ ਓਏ ਇੱਥੇ ਜਾ ਪਿਆ ਆਈ ਜਾ ਯਾਰ ਯਾਰ ਆਣ ਦੇ ਕਿੰਨਾ ਚੰਗਾ ਦਾ ਕੁਛ ਨਹੀਂ ਹੁੰਦਾ ਇਹ ਜੇ ਦੇਖੋ ਉੱਥੇ ਜਾ ਦੇ ਟੋਰ ਤੱਕ ਛੜਾ ਯਾਨੀ ਕੋ ਤਰਲਾ ਮਾਰੀ ਫਿਰਦੇ ਆ ਕਿੱਥੇ